आज फिर पिंजरा साफ करिए। ਡੇਲੀ ਕਰਨਾ ਪੈਂਦਾ ਫਿਰ ਜਾ ਕੇ ਇਹਨਾਂ ਦੀ ਸਫਾਈ ਹੋ ਜਾਂਦੀ। ਹੁਣ ਬੱਚੇ ਵੇਖ ਲਈਏ ਇਹਨਾਂ ਦੇ ਠੀਕ ਕੰਡੀਸ਼ਨ 'ਚ ਨੇ। ਦੋ ਤਿੰਨ ਦਿਨ ਪਾਇਆ ਇਹਨਾਂ ਨੂੰ ਗੰਦਮ ਕਣ ਪਾਲਕ ਸਬਜ਼ੀਆਂ ਵਗੈਰਾ ਉਹਨਾਂ ਨਾਲ ਇਹਨਾਂ ਦੇ ਕੁੱਜੇ ਹੋ ਗਏ ਭਾਅ ਗਿੱਲੇ, ਪੇਟ ਖਰਾਬ ਦੀ ਤਾਂ ਹੁੰਦੀ ਨਿਸ਼ਾਨੀ ਉਹ ਹੋ ਗਈ। ਅੱਜ ਕੁੱਜੇ ਖੁਸ਼ਕ ਨੇ, ਉਹ ਜ਼ਿਆਦਾ ਪਾਓ ਅਤੇ ਫਿਰ ਕੁੱਜੇ ਗੰਦੇ ਹੋਣ। ਆਹ ਰੱਖੇ ਨੇ ਦੋ ਕੁੱਜੇ ਇਹਨਾਂ ਦੇ ਵਿੱਚ, ਇੱਕ ਕੁੱਜਾ ਫਿਰ ਬੱਚੇ ਜ਼ਿਆਦਾ ਸੀ ਅਤੇ ਉਹ ਗਿੱਲਾ ਜਿਹਾ ਹੋ ਗਿਆ ਅੰਦਰੋਂ। ਮੈਂ ਜਿਹਾ ਖੁਸ਼ਕ 'ਚ ਪਾ ਦਿਆਂ, ਚੱਲ ਵੀ ਅੰਦਰ ਚੌਧਰੀ ਆ ਦੇਖੋ ਨਾ ਇੱਧਰ ਲਾਈਟ 'ਚ ਕਰਦਾ ਹੁਣ ਤੁਹਾਨੂੰ ਨਜ਼ਰ ਆ ਜਾਏ ਅੰਦਰੋਂ ਗਿੱਲਾ। ਇਹ ਜਿਹੜੀ ਚੀਜ਼ ਹੁੰਦੀ ਨਾ ਸਰਿੰਦੇ ਨੂੰ ਜਾਨ ਬਿਮਾਰ ਕਰ ਦਿੰਦੀ ਹੈ। ਚੱਲ ਵੀ ਫੇਰ ਆ ਉੱਥੇ ਕੋਸ਼ਿਸ਼ ਕਰੋ ਕਿ ਕੁੱਜੇ ਕਾਜੇ ਖੁਸ਼ਕ ਸਾਫ਼ ਰਹਿਣ। ਕਲੋਨੀ 'ਚ ਕੋਈ ਨਾ ਕੋਈ ਕੁੱਜਾ ਵਿਹਲਾ ਹੁੰਦਾ, ਉਹ ਉੱਧਰ ਲਾ ਕਰ ਦਿਓ। ਆਹ ਵੇਖੋ ਕੁੱਜਾ ਜਿਹੜਾ ਅੰਦਰੋਂ ਖੁਸ਼ਕ ਹੈ ਹੁਣ ਸਾਫ਼ ਹੈ, ਮਾਸ਼ਾਅੱਲਾ ਬੱਚੇ ਵੀ ਸਹੀ ਨੇ। ਜਿਹੜਾ ਐਕਸਰਾਂ ਦਾ ਹੋਵੇ ਉਹਨੂੰ ਨਾ ਚੇਂਜ ਕਰੋ। ਆਹ ਵੇਖੋ ਮਾਸ਼ਾਅੱਲਾ ਇਹਦੇ ਅੰਦਰ ਦੋ ਬੱਚੇ ਨਿਕਲੇ ਨੇ ਅੱਜ ਕੱਲ੍ਹ ਦੇ ਨੇ। ਦੋ ਤਿੰਨ ਦਿਨਾਂ ਤੱਕ ਬਾਹਰ ਕੱਢ ਦੇਣੇ ਨੇ। ਇਹ ਕੰਮ ਡੇਲੀ ਕਰਨਾ ਪੈਂਦਾ, ਕੁੱਜੇ ਕਾਜੇ ਨੇ ਡੇਲੀ ਚੈੱਕ ਕਰਨੇ ਪੈਂਦੇ ਨੇ, ਫਿਰ ਹੀ ਜਾ ਕੇ ਕੰਮ ਬਣਦਾ, ਉਂਝ ਨਹੀਂ ਬਣਦਾ। ਦਿਨ 'ਚ ਨਾ ਕੰਮ ਅਜ ਕੰਮ ਨਹੀਂ, ਦੋ ਢਾਈ ਘੰਟੇ ਉਹਨੂੰ ਦੇਣੇ ਪੈਂਦੇ ਨੇ ਪੂਰੇ ਦਿਨ। ਹੁਣ ਇਹਦੇ ਵਿੱਚ ਵੀ ਦੋ ਰੱਖੇ ਸੀ, ਪਤਾ ਨਹੀਂ ਜਿਸ ਕੰਡੀਸ਼ਨ 'ਚ ਨੇ, ਚੱਲ ਵੀ ਬਾਹਰ ਫੇਰਨੀ ਹੈ। ਦੋਵੇਂ ਸਹੀ ਵਰਨਾ ਮੈਂ ਦੋ ਘੱਟ ਹੀ ਰੱਖਦਾ ਵਾਂ, ਤਦ ਰੱਖੇ ਸੀ ਕਿ ਬਹੁਤੇ ਕਿਸੇ ਦੇ ਨਾਲ ਰਹਿਣ ਮਰ ਜਾਣਗੇ। ਚਲੋ ਉੱਧਰ ਦੋ ਰਹਿਣ ਦਿਓ, ਇਹ ਵੀ ਖਾ ਲਏ, ਇਹਦੇ 'ਚ ਬੈਠੀ ਹੈ ਸ਼ਹਿਜ਼ਾਦੀ। ਇਹਦੇ ਅੰਦਰ ਹੈ ਨੇ ਦੇਖੋ ਮਾਸ਼ਾਅੱਲਾ, ਇਹਦੇ ਅੰਦਰ ਵੀ ਹੈ ਨੇ। ਇਹ ਕੁੱਜਾ ਖੁਸ਼ਕ ਹੋਣ ਜੀ ਰੰਗ ਹੀ ਉਹੋ ਜਿਹਾ ਹੋਇਆ, ਮਗਰ ਹੈ ਖੁਸ਼ਕ। ਇਹਦਾ ਨਾ ਕਲੋਨੀ ਦੀ ਸਫਾਈ ਵੀ ਹੋ ਗਈ, ਆਹ
ਪੁੱਠਾ ਪੁੱਠਾ ਦਿੱਤਾ, ਜਿਹੜੀਆਂ ਪੱਕੇ ਨਿਸ਼ਾਨ ਨੇ ਉਹ ਰਹਿਣੇ ਰਹਿਣੇ, ਮਗਰ ਗੰਦ ਗੁੰਦ ਵਿੱਚੋਂ ਨਿਕਲ ਗਿਆ, ਸਾਫ਼ ਹੋ ਗਈ ਸੋਹਣੀ। ਕੁਝ ਵੀ ਵੇਖ ਲੈ, ਹੁਣ ਇਹਨੂੰ ਦਾਣਾ ਪਾ ਦਈਏ, ਬਾਹਰ ਵਾਲਿਆਂ ਦੀ ਸਫਾਈ ਕਰੀਏ। ਆਹ ਦੇਖੋ ਜੀ, ਹੁਣ ਦਾਣਾ ਪਾ ਦਈਏ। ਇਸ ਮਹੀਨੇ ਫਰਵਰੀ ਦੇ ਮਹੀਨੇ ਮੈਂ ਇਹਨਾਂ ਨੂੰ ਇਸ ਦਫ਼ਾ ਵੇਖਿਆ, ਮੈਂ ਕਿਹਾ ਬਾਜੜੇ ਪਾ ਕੇ ਦੇਖਦਾ ਕੀ ਕਰਦੇ ਨੇ। ਖਾ ਜਾਂਦੇ ਨੇ ਬਾਜਰਾ ਬੁਜਰਾ, ਛੱਡ ਬੱਚਿਆਂ ਨੂੰ ਲੈ ਬਾਜਰਾ ਪਾ ਸਕਦੇ ਨੇ, ਇਹਨਾਂ ਨੂੰ ਕਿਉਂ ਨਹੀਂ ਪਾ ਸਕਦੇ? ਇਹਦੇ ਨਾਲ ਜ਼ਰਾ ਕੁ ਦੂਜੀ ਖੁਰਾਕ ਅੱਛੀ ਕਰ ਦਿਓ। ਪੀਣਾ ਹੁਣ ਹੋ ਹੀ ਬਹੁਤ ਮਹਿੰਗਾ ਗਿਆ, ਚਲੋ ਜੀ ਖਾਓ ਚਲੋ। ਬਾਕੀ ਕਮਰੇ ਦੀ ਸਫਾਈ ਕਰ ਦਿਓ ਜੀ, ਵੀਡੀਓ ਲੈਦਾ ਬਣਾਵਾਂਗਾ। ਚਲੋ ਫਿਰ ਯਾਰ, ਠੀਕ ਹੈ, ਅੱਲਾ ਹਾਫਿਜ਼। ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਜਿਹੜਾ ਕਰਦੇ ਹੋ ਉਹਦਾ ਵੀ ਭਲਾ, ਜਿਹੜਾ ਨਾ ਕਰੇ ਉਹਦਾ ਵੀ ਭਲਾ। ਸਭ ਦੀ ਖੈਰ।